हाँ जी, सत श्री अकाल जी। थोड़ा सारे ना थोड़ा नवे ब्लॉग के स्वागत है। तो इस ब्लॉग के आप एक तो मक्की बीजी सी पहला घरदिया ने ट्रैक्टर धोता, तो उस तो बाद होर काम कर किते। तो नूर उपल बाई आया सी अपने को, है ना, तो वो सीन पाए हुए नूर उपल बाई। तुम सारे देखा हो चैनल जोड़िए ट्रैक्टर मोडिफिकेशन करते हैं। बाई आया सीगा नूर उपल, तो उस तो पहला आप रूटा सुपर सीडर धोता सीगा, ट्रैक्टर धोता सीगा। ਤੁਸੀਂ ਉਹ ਕਲਿੱਪ ਦੇਖ ਲਓ ਤੇ ਉਸ ਤੋਂ ਬਾਅਦ ਨੂਰ ਉੱਪਲ ਬਾਈ ਵਾਲੇ ਸੀਨ ਦੇਖ ਲਿਓ। ਓਕੇ ਜੀ। ਲਓ ਬਾਈ, ਲਵਲੀ ਨਾ ਨੇ ਅੱਜ ਕਿਹਾ। ਲਵਲੀ ਬਾਈ ਦੱਸ, ਜਾਣਕਾਰੀ ਦੇ, ਕਿਆ ਬੀਜਿਆ? बहुत नजारा आंदा। तू देखे सी जी बैके? बहुत चलाया था। हां तू सीरियस में चलाया था? कल कल चलाया फिर। और बहुत वधिया आंदा नजारा, पता ही नहीं लगता कि बाहर बैठे हैं। हां लो भाई, हुणे मशीन धोण लगे ने सारी, ते चलदे दी भी हैगी वीडियो, मैं ऐड कर दूंगा बिच। लो भाई जी, रे कढ रहे ने डाया। हाँ उत्थी लै चल, उत्थी लै चल। ओ ठीक है, ओ प्रेशर वधिया ओहदा उधर। बस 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 पुत, बस लग जानी इन्नी तां। थोड़ा जिहा होर कर ला मासा, बस चला दे। ला दी सोच जी, हुण तां ट्रैक्टर धो लैणे आ। लो वीरे, कणक भी तकरीबन पक्कण वाली हो गई, तो इधरों भी ढांडी भी बीजती अज। हुण धो रहे हैं मशीन। पानी नहीं खराब करता हाला। लो भाई तोता लवली ने। कितना रह गया काम होर? लो बई, अज अपने को वीरो नहीं आए हुए ने नूर उपल बई। तुम देखते हैं सारे, है ना, वीडियो देखते रहने हो। तो बई का चैनल इधर मैं डिस्क्रिप्शन च पा दूंगा, तुम मेरे वाला पा दियो। जेड़े अपने है देखने वाले, क्योंकि देखने वाले तो है ट्रैक्टर वाले सारे अपन। सो थोड़े वाले इधर आ जाएंगे, साढ़े वाले उधर आ जाएंगे। सारे सत श्री अकाल जी। जाऊंडियर वाले तो तकरीबन सारे ने देखा होना। बाई आया, चाचा भी आया हुआ। चाचे क्या हाल है जी? वधिया है ना? है चल वधिया। साडा सारे नो फेमस बंदा है। अच्छा वधिया लग्या। पर हुण अगली बार जदों साडा हो जाए माड़ा सीजन ते पहले, क्योंकि कणक थोनू पता ही आई पई है जमा, तो बाद फिर असीं वी थोड़े कोल आके जावांगे। जानू तां ये ट्रैक्टर होर चेंज कर देना काफी। बस ठीक है, पूरा चल रहा काम ओहदे पर है। हुण कलू मतलब हिस्सा चेंज करता सी प्लांटरी हिस्सा। पहले मैसियां आउंदी सी, पहला जिहड़ा पहला मैसी सीगा ओहदे लगी होई सी, ते इहनू सानूं लवाउणी पई आ। ओके चला स्टार्ट करके देखदे आ। स्टार्ट करके देखो तुसीं, असीं दिल्ली, इह ट्रैक्टर दिल्ली बहुत रहा। दिल्ली धरने ते ओदों जर असीं जाणा, क्योंकि तुहानूं पता सारा सारा दिन लग जांदा हुंदा सी, 250-300 किलोमीटर सीगा उरों।
ਤੇ ਉਦੋਂ ਫਿਰ ਪੈਰ ਰੱਖਣੇ ਸਾਨੂੰ ਔਖੇ ਲੱਗਦੇ ਸੀ ਉਦੋਂ ਇਹਦੀ ਕਮੀ ਬੜੀ ਮਹਿਸੂਸ ਹੁੰਦੀ ਸੀ ਪਹਿਲੇ ਗੇੜੇ ਤਾਂ ਅਸੀਂ ਐਵੇਂ ਜਾਏ ਅਗਲੇ ਗੇੜੇ ਫਿਰ ਇਹਨੂੰ ਲਵਾ ਕੇ ਲੈ ਕੇ ਗਏ ਸੀਗੇ ਸਾਡੇ ਵੀ ਫੋਟੋ ਤੇ ਲੱਗੇ ਇਹਦੀ ਫੀਲਿੰਗ ਬਾਲੀ ਵਧੀਆ ਹਾਂ ਇਹਦੇ ਪਰ ਵਧੀਆ ਨਾਲੇ ਬੰਦਾ ਹੁਣ ਰਿਲੈਕਸ ਜਿਹਾ ਬੈਠਾ ਰਹਿੰਦਾ ਜਦੋਂ ਚਲਾਉਂਦਾ ਨਾ ਬੰਦਾ ਵੱਖਰਾ ਸਵਾਦ ਆਉਂਦਾ ਪੂਰਾ ਨਾਲੇ ਰਿਲੈਕਸ ਰਹਿੰਦਾ ਬੰਦਾ ਚਲੋ ਆਪਾਂ ਹੁਣ ਸਟਾਰਟ ਕਰ ਲਈਏ ਇੱਕ ਵਾਰ ਸਟਾਰਟ ਕਰਕੇ ਦੇਖੋ ਗੇਅਰ ਤਾਂ ਨਿਊਟਰਲ ਆ ਨਾ ਆ ਵੀ ਨਿਊਟਰਲ ਕਰਨਾ ਪੈਣਾ ਥੱਲੇ ਵਾਲਾ ਕਿਹੜਾ ਜੀ ਆ ਵਾਲਾ ਲੋ ਹਾਈ ਦੱਬਿਓ ਕਲਚ ਚਲੋ ਫੇਰ ਸਟਾਰਟ ਹੁੰਦਾ ਫੜ ਜਾ ਇੱਕ ਮਿੰਟ ਚਲੋ ਇਹ ਕਾਹਦਾ ਲੋਕ ਹੈ ਇਹਦੇ ਨਾਲ ਸਾਰਾ ਜਿਹੜਾ ਸਰਕਟ ਆ ਸਾਰਾ ਕੱਟਿਆ ਜਾਂਦਾ ਉਹ ਦੂਏ ਟਰੈਕਟਰ ਨੂੰ ਵੀ ਲਵਾਇਆ ਹੋਇਆ ਇਹਨੂੰ ਵੀ ਲਵਾਇਆ ਹੋਇਆ ਓਕੇ ਨੂਰ ਉੱਪਰ ਬਾਈ ਹੈ ਨਾ ਤੁਸੀਂ ਦੇਖਦੇ ਰਹਿੰਦੇ ਹੋ ਵਲੌਗ ਸਾਰੇ ਜਣੇ ਸੋ ਅੱਜ ਆਇਆ ਹੋਇਆ ਜੀ ਟਰੈਕਟਰ ਕੋਲ ਲੋ ਬਾਈ ਜੀ ਨੂਰ ਦੇ ਫਾਦਰ ਸਾਹਿਬ ਗੇੜਾ ਲਾ ਕੇ ਆਏ ਨੇ ਆਪਾਂ ਪੁੱਛ ਲੈਣੇ ਆ ਪੁੱਛ ਦੇਵਾਂਗੇ ਐਕਸਪੀਰੀਅੰਸ ਕਿਵੇਂ ਲੱਗਿਆ ਜੀ ਬੜਾ ਕੰਡ ਹੈ ਠੰਡ ਚੜਾਈ ਫਿਰ ਪੂਰੀ ਮਹਾਰਾਜ ਤਾਂ ਫੀਲਿੰਗ ਆ ਗਈ ਨਹੀਂ ਠੰਡ ਫਿਰ ਚੜਾਈ ਪੂਰੀ ਐਨ ਪੂਰਾ ਏਸੀ ਹੁਣ ਵੀ ਠੰਡਾ ਲੱਗ ਰਿਹਾ ਅੰਦਰੋਂ ਤੇ ਏਸੀ ਦਾ ਪੂਰਾ ਇਹ ਕਉਦਾ ਲਾਇਆ ਆਪਣਾ ਗੱਡੀ ਤੇ ਤੈਨੂੰ ਬਾਕੀ ਆਪਾਂ ਨਾ ਬਾਈ ਤੋਂ ਪੁੱਛ ਦੇਵਾਂਗੇ ਵੀ ਹਨਾ ਕੀ ਕੀ ਆਪਾਂ ਨੂੰ ਚੇਂਜ ਕਰਨਾ ਪਿਆ ਜਦੋਂ ਆਪਾਂ ਏਸੀ ਕੇਬਲ ਲਵਾਉਣਾ ਸੀਗਾ ਬਾਈ ਜਿੱਦਾਂ ਆਪਣੀ ਟੈਂਕੀ ਵੀ ਹੈ ਨਾ ਖੋਲ ਕੇ ਨੀਚੇ ਕਰਨੀ ਵੀ ਹੈ ਨਾ ਜੀ ਹਾਂ ਇੱਕ ਤਾਂ ਇਹਦੀ ਟੈਂਕੀ ਥੱਲੇ ਆਪਾਂ ਨੂੰ ਕਿਵੇਂ ਲੱਗਿਆ ਜੀ ਟਰੈਕਟਰ ਚਲਾ ਕੇ ਚਲਾਉਣ ਨੂੰ ਬਹੁਤ ਵਧੀਆ ਪੂਰਾ ਐਨ ਓਕੇ ਲੱਗਿਆ ਸਾਰਾ ਸਹੀ ਬਸ ਠੀਕ ਹੈ ਇੱਕ ਵਾਰ ਕਹਿ ਦੇ ਚਾਚਾ ਲਾਈਕ ਕਰ ਦਿਓ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਯਾਰ ਹਾਂ ਬਿਲਕੁਲ ਬਿਲਕੁਲ ਬਾਈ ਪਿਆਰ ਜੇ ਨਾ ਕਹਿ ਗੁੱਸੇ ਨਾਲ ਨਹੀਂ ਇਧਰ ਨੂੰ ਆ ਜਾਓ ਚਲੋ ਦੇਖ ਰਹੇ ਹੋ ਦੇਖੋ ਇਧਰ ਤੁਸੀਂ ਹੋਰ ਦੱਸੋ ਕੀ ਖਾਣਾ ਪੀਣਾ ਜੀ ਹਾਂ ਠੰਡਾ ਤਾਂ ਪਲਾਉਣਾ ਇੱਕ ਵਾਰ ਨਾ ਮੈਂ ਕਹਾਂ ਵੀ ਜਿਹੜੇ ਚਾਹ ਦੇ ਸ਼ਕੀਨ ਨੇ ਫਿਰ ਉਹ ਤਾਂ ਚਾਹ ਹੀ ਲੋਟ ਰਹਿੰਦੀ ਆ ਗਰਮ ਹੋ ਗਿਆ ਫੋਨ ਹਾਂਜੀ ਲਵਲੀ ਬਾਈ ਜੀ ਹਾਂਜੀ ਦੱਸੋ ਮਾਲਕ ਕੀ ਹਾਲ ਹੈ ਲਵਲੀ ਬਾਈ ਨੂੰ ਮਿਲੋ ਲਵਲੀ ਬਾਈ ਨੂੰ ਮਿਲੋ ਬਣਾ ਲਵਲੀ ਬਾਈ ਦਾ ਵਲੌਗ ਜਿੰਨੀ ਇਹਨੂੰ ਗੱਲਾਂ ਆਉਂਦੀਆਂ ਕਿਸੇ ਨੂੰ ਆਉਂਦੀਆਂ ਨਹੀਂ ਦੁਨੀਆ ਤੇ ਗੱਲਾਂ ਉਹ ਮੇਰਾ ਉਸਤਾਦ ਆ ਰਿਹਾ ਉਹਨਾਂ ਨੂੰ ਦੇਖਣ ਲੱਗੇ ਤੂੜੀ ਬਹੁਤ ਬਣਦੀ ਆ ਤੂੜੀ ਬਹੁਤ ਬਣਦੇ ਆ ਕਦੇ ਤੁਸੀਂ ਵੀ ਵਟਾ ਕੇ ਦੇਖਿਓ ਰਾਤ ਨੂੰ ਤੂੜੀ ਦਾ ਘੱਟੋ ਘੱਟ ਕਿਲੇ ਚਿੱਟੇ ਲਾਰੀ ਦਾ ਫਰਕ ਪੈ ਜਾਂਦਾ ਹੈ ਤੇ ਬਸ ਹੁਣ ਆਪਣਾ ਆਉਣਗੇ ਵਲੌਗ ਹੁਣ ਕਣਕ ਵੱਢਣੇ ਵਾਲੇ ਹਾਂ ਕਣਕ ਵੱਢਣੇ ਵਾਲੇ ਆਉਣਗੇ ਬਸ 2 ਦਿਨ ਖੜ ਜਾਓ ਬਾਕੀ ਤੁਸੀਂ ਬਾਈ ਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਾਈ ਹਾਂ ਅਰਪਨ ਬਾਸੀ ਆਪਣਾ ਚੈਨਲ ਆਪਣਾ ਅਰਪਨ ਰੈਕਰਡਸ ਦੇ ਨਾਮ ਤੇ ਆ ਹਾਂਜੀ ਹਾਂਜੀ ਤੇ ਉਹ ਮੈਂ ਡਿਸਕ੍ਰਿਪਸ਼ਨ 'ਚ ਵੀ ਦੇ ਦੂੰਗਾ ਤੁਸੀਂ ਜਾ ਕੇ ਚੈੱਕ ਆਊਟ ਕਰ ਲਓ ਤੇ ਵੀਰ ਵਾਲਾ ਵੀ ਕਰ ਲਿਆ ਤੁਸੀਂ ਚੈਨਲ ਮੈਂ ਇੱਧਰ ਆਪਣੇ ਡਿਸਕ੍ਰਿਪਸ਼ਨ ਆਪਾਂ ਪਹਿਲੇ ਦੱਸ ਦਿੱਤਾ ਸੀਗਾ ਜਿਵੇਂ ਓਕੇ ਸਰ ਬਾਈ ਚਾਚੇ ਪੂਰਾ ਵਧੀਆ ਠੀਕ ਆ ਰੂਟਾਵੀਟਰ ਸਹੀ ਆ ਪੂਰਾ ਇਹ ਗਿਫਟ ਹੋਇਆ ਤਾਂ ਜੀ ਆਪਾਂ ਨੂੰ ਐਗਰੀਜ਼ੋਨ ਵਾਲਿਆਂ ਵੱਲੋਂ ਸਨਮਾਨ ਹੋਇਆ ਸੀਗਾ ਇਹ ਤੁਸੀਂ ਦੇਖ ਸਕਦੇ ਹੋ ਜਰਮਨ ਸ਼ੈਫਰਡ ਵੀ ਵੱਡਾ ਹੋ ਗਿਆ ਓਏ ਨਾ ਨਾ ਫੋਨ ਥੋੜੀ ਖਾਣਾ ਖਾਣਾ ਦੰਦ ਬੜਾ ਹੋ ਗਿਆ ਹੁਣ ਤਾਂ ਲਵਲੀ ਬਹੁਤ ਹੈ ਕਿੰਨਾ ਬੜਾ ਹੋ ਗਿਆ ਆ ਦੇਖੋ ਕਿੰਨਾ ਵਧੀਆ ਲੱਗੂਗਾ ਉਸਤਾਦ ਇਹਦੇ ਕੰਨ ਦੇਖੋ ਹੁਣ ਦੇਖੋ ਕੰਨ ਇਹਦੇ ਕਿੰਨੇ ਵਧੀਆ ਲੱਗਦੇ ਆ ਨਾ ਓਏ ਛੱਡ ਦੇ ਜਾਣ ਕੇ ਕਰਦਾ ਹੈ ਨਾ ਚਲਾ ਜਾਓ ਜੀ ਅੰਦਰ ਚਲ ਜਾਇਆ ਓਕੇ ਚਾਚਾ ਜੀ ਆਉਂਗੇ ਹੁਣ ਤੁਹਾਡੇ ਕੋਲੇ ਪੱਕਾ ਅਸੀਂ ਤੇ ਊਂ ਵੀ ਤੁਸੀਂ ਆਓ ਨਾ ਫਤਿਹਗੜ੍ਹ ਸਾਹਿਬ ਵੱਲ ਮੋਹਾਲੀ ਪਟਿਆਲਾ ਕਿਤੇ ਵੀ ਆਓ ਆਉਂਦੇ ਜਾਂਦੇ ਖੜ ਕੇ ਜਾਇਆ ਕਰੋ ਠੀਕ ਹੈ ਜੀ ਬਰਤਨ ਨਾਲੇ ਵਾਧਾ ਹੁੰਦਾ ਠੀਕ ਨੀ ਐਂ ਤਾਂ ਜਿੰਨਾ ਮਰਜ਼ੀ ਉਹ ਕਰੀ ਜਾਓ ਜਿਵੇਂ ਜ਼ਰੂਰ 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 ਆਪਾਂ ਵੀ ਜ਼ਰੂਰ ਆਵਾਂਗੇ ਤੇ ਤੁਸੀਂ ਹੁਣ ਆਉਂਦੇ ਜਾਂਦੇ ਕਈ ਵਾਰ ਚਲੋ ਬੰਦਾ ਆਏ ਜਾਂਦਾ ਥੋੜੀ ਵੀ ਰਿਸ਼ਤੇਦਾਰੀਆਂ ਹੋਣਗੀਆਂ ਇੱਧਰਲੇ ਏਰੀਏ 'ਚ ਉਹ ਸੁਪਰ ਸੀਡਰ ਪਾਉਣਾ ਬੜਾ ਹੀ ਜਿਹੜਾ ਕੱਲ੍ਹ ਧੋਤਾ ਤੁਸੀਂ ਨਾ ਅੰਦਰ ਵਾਲਾ ਟਰਾਲੀਆਂ ਆਪਣੀਆਂ ਰੈਡੀ ਨੇ 16 ਫੁੱਟਾ ਟਰਾਲਾ ਵੀ ਰੈਡੀ ਆ ਛੋਟੀ ਤੂੜੀ ਵਾਲੀ ਟਰਾਲੀ ਵੀ ਰੈਡੀ ਆ ਅਤੇ ਆਹ ਵੀ ਟਰਾਲੀ ਰੈਡੀ ਆ ਠੀਕ ਹੈ ਜੀ ਮਤਲਬ ਕਿ ਜਦੋਂ ਆਪਣੇ ਥੋੜ੍ਹੀ ਜਿਹੀ ਵੱਡੀ ਜੀ ਫਿਰ ਆਪਾਂ ਇਹਨਾਂ ਉੱਤੇ ਕੈਪਾਂ ਰੱਖ ਦਾਂਗੇ ਜਿਹੜੀਆਂ ਜਾਲੀ ਵਾਲੀਆਂ ਕੈਪਾਂ ਨੇ ਉਹ ਤੋਂ ਬਾਅਦ ਰੱਖਾਂਗੇ ਫਿਰ ਆਪਾਂ ਆਹ ਹੁਣ ਆਪਣੀਆਂ 1, 2 ਅਤੇ 3 ਟਰਾਲੀਆਂ ਰੈਡੀ ਨੇ ਮਤਲਬ ਕਿ ਹੈਗਾ ਆਪਣੇ ਕੋਲ 6-10 ਕੁ ਕਿੱਲਿਆਂ ਦਾ ਮਾਲ ਆਪਾਂ ਆਰਾਮ ਦੇ ਨਾਲ ਇਸ ਟਾਈਮ ਵੀ ਇਹ ਮਸ਼ੀਨਾਂ 'ਚ ਵੀ ਆਪਾਂ ਆਰਾਮ ਨਾਲ ਵੱਢ ਸਕਦੇ ਹਾਂ 10 ਕਿੱਲੇ ਅਤੇ ਸਰੋਂ ਵੀ ਦੇਖ ਲਓ ਬਾਈ ਅਤੇ ਸਰੋਂ ਵੇਚ ਜਾਂਦੀ ਵੀਰੇ ਆਪਾਂ ਰਾਜਪੁਰੇ ਮੰਡੀ ਦੇ ਵਿੱਚ ਸੋ ਤੁਹਾਡੇ ਕਮੈਂਟ ਦੇਖ ਕੇ ਆਪਾਂ ਗਏ ਸੀਗੇ
ਤੇ ਵਧੀਆ ਰੇਟ ਮਿਲ ਗਿਆ ਤੇ 8 ਕੁਇੰਟਲ ਨਿਕਲੀ ਇੱਕ ਕੀਲੇ ਦੇ ਵਿੱਚੋਂ ਸਰੋਂ ਠੀਕ ਹੈ ਜੀ 6500 ਰੁਪਏ ਨੂੰ ਸ਼ਾਇਦ ਲੱਗੀ ਆ ਉੱਥੇ ਮਸ਼ੀਨ ਕੱਲ ਲੱਗੂਗੀ ਬਲੌਕ ਵੀ ਸਾਡਾ ਚਿਹਰਾ ਤਾਂ ਹੁੰਦਾ ਨਹੀਂ ਮੈਂ YouTube 'ਚ ਦੇਖਿਆ ਹੈ ਸਾਡਾ ਕੱਟ ਦਿੰਦਾ ਹੁੰਦਾ ਨਾ ਕਿੱਥੇ ਕੋਈ ਮਸ਼ੀਨ ਕੱਟਦਾ ਨਹੀਂ ਹੈਗਾ ਮੈਂ ਤਾਂ ਜਿਵੇਂ ਦਾ ਬਣ ਗਿਆ ਬਸ ਮੈਂ YouTube 'ਚ ਲੱਭਦਾ ਹੁੰਦਾ ਮੈਂ ਤਾਂ ਦਿਖਦਾ ਹੀ ਨਹੀਂ ਹੁੰਦਾ ਤੂੰ ਸਰਚ ਕਰ ਤੂੰ ਦੇਖਦਾ ਕਿਹੜਾ ਆਈਡੀ ਆ ਦੇਖ ਕੱਢ ਕੱਲ ਨੂਰ ਉੱਪਲ ਨੇ ਵੀ ਹੁਣੀ ਅਪਲੋਡ ਕਰਿਆ 20 ਮਿੰਟ ਨੂੰ ਤੈਨੂੰ ਪਤਾ ਨਹੀਂ ਲੱਗਦਾ YouTube ਖੋਲ ਲੈ ਖੋਲ ਇਹਦੇ 'ਚ ਅਰਪਣ ਰੈਕਰਡਸ ਕਿਆ ਲਿਖਾਂ ਅਰਪਣ ਰੈਕਰਡਸ ਤੂੰ ਪਤਾ ਨਹੀਂ ਕਿੱਥੇ ਫਿਰੀ ਅਰਪਣ ਰੈਕਰਡਸ ਦੇਖਦੇ ਕਾ ਚੜਾਈ ਆ ਬਾਈ ਤੁਹਾਡੀ ਲਿਸਨਿੰਗ ਅਰਪਣ ਆਹ ਵਲੌਗ ਚ ਹੈਗਾ ਤੂੰ ਸਿੱਧਾ ਐ ਰੱਖ ਐ ਕਰ ਲੈ ਵਾਈਫਾਈ ਨਹੀਂ ਉਰੇ ਚੱਲ ਰਿਹਾ ਚੱਲ ਰਿਹਾ ਮੈਂ ਡਾਟਾ ਤੈਨੂੰ ਆ ਜਾ ਆ ਲੈ ਤੇਰੇ ਹੈ ਤਾਂ ਐ ਸੀਨ ਉਹਦੇ ਸਰੋ ਦੇ ਵਿੱਚ ਹੈ ਹਾਂ ਦੇਖੀ ਸਕਲ ਮੇਰੇ ਕਿਹੋ ਜਿਹੇ ਆ ਜਿਹੋ ਧੁੱਪ ਦੇ ਵਿੱਚ ਹੋਇਆ ਜੀ ਹੋ ਜਾਂਦੇ ਉਹਦੇ ਵਾਚਕੀ ਵਾਚਕੀ ਲੰਬੇ ਕਰੀਏ ਥੋੜੇ ਪਰ ਹੁਣ ਅਸੀਂ ਬਹੁਤ ਘੈਂਟ ਘੈਂਟ ਜਿਹੜੇ ਵਲੌਗ ਲੈ ਕੇ ਆ ਰਹੇ ਹਾਂ ਤੇ ਇੱਧਰ ਲਾਗਾਂ ਵੀ ਆਪਣੇ ਵੀਰੇ ਵੜਤੀਆਂ ਲਵਲੀ ਉਹਨਾਂ ਨੇ ਫੜ ਜਾਓ ਆ ਦੇਖੋ ਲਾਗਾਂ ਵੀ ਵੜਤੀਆਂ ਵੀਰੇ ਆਪਣੇ ਤਿਆਰੀ ਆ ਪੂਰੀ ਸੋ ਇਸ ਵਾਰ ਕਹਿੰਦੇ ਚਾੜ ਘੱਟ ਆ ਸੋ ਜਿੰਨੇ ਕੁ ਬੰਦੇ ਨੇ ਵੀ ਇਹੋ ਜਿਹੇ ਵੱਢੀਏ ਇੱਕ ਦੋ ਜਣਿਆਂ ਨੇ ਉਹ ਸਾਰੇ ਇਹੀ ਕਹਿ ਰਹੇ ਨੇ ਵੀ ਇਸ ਵਾਰ ਝਾੜ ਥੋੜ੍ਹਾ ਘੱਟ ਹੈ ਪਹਿਲਾਂ ਦੇ ਮੁਕਾਬਲੇ ਬਾਕੀ ਦੇਖੋ ਬਾਕੀ ਸਾਰਾ ਵੱਡੇ 'ਤੇ ਪਤਾ ਲੱਗੂਗਾ ਜੀ ਕਣਕ ਐਨ ਪੱਕੀ ਹੋਈ ਆ ਦੇਖੋ ਸ਼ਾਇਦ ਸਾਡੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿਹੜੀ ਮਸ਼ੀਨ ਲੱਗ ਜਾਵੇ ਸਾਡੇ ਆਪਣੇ ਵੱਲੋਂ ਤਿਆਰੀ ਪੂਰੀ ਆ ਇਸ ਵਾਰ ਤਾਂ ਗੁੱਲੀ ਡੰਡਾ ਵੀ ਸੋਹਣਾ ਪਰ ਫਿਰ ਵੀ ਆਪਣੇ ਰਹਿਤ ਆ ਹੋਰਾਂ ਨਾਲੋਂ ਅਤੇ ਜਿਵੇਂ ਆਪਾਂ ਸੜਕਾਂ 'ਤੇ ਦੇਖਦੇ ਹਾਂ ਪੰਜਾਬ 'ਤੇ ਤੁਸੀਂ ਦੇਖਦੇ ਹੀ ਹੋਣੇ ਸਾਰੇ ਜਣੇ ਵੀ ਗੁੱਲੀ ਡੰਡਾ 'ਤੇ ਵਾਹ ਵਾਹੀਏ ਵਾਹ ਵਾਹੀਏ ਅਤੇ ਲਵਲੀ ਬਾਈ ਉਹਨਾਂ ਨੇ ਲਾਗਾਂ ਵੱਢਤੀਆਂ ਨੇ ਸਾਡੇ ਵੱਲੋਂ ਪੂਰੀ ਇਹ ਲਾਗਾਂ ਇੰਨੀ ਵੱਢਣ ਦਾ ਫਾਇਦਾ ਇਹ ਹੁੰਦਾ ਨਾ ਇੱਕ ਤਾਂ ਮਤਲਬ ਕਿ ਆਪਣੀ ਤੂੜੀ ਨੂੰ ਜਗ੍ਹਾ ਨਹੀਂ ਖਰਾਬ ਹੁੰਦੀ ਹੁਣ ਤੂੜੀ ਵਾਲੀ ਮਸ਼ੀਨ ਆ ਇੱਥੇ ਨਜ਼ਾਰੇ ਨਾਲ ਉਹਨੇ ਚਲੇ ਜਾਣਾ ਇਸ ਅਤੇ ਨਾਲੇ ਊਂ ਕੰਬਾਈਨ ਆਪਣਾ ਨੁਕਸਾਨ ਅਸੀਂ ਵੱਢਦੇ ਹੁੰਦੇ ਕਣਕ ਰਾਤ ਨੂੰ ਕਣਕ ਰਾਤ ਨੂੰ ਵੱਢਣ ਦਾ ਫਾਇਦਾ ਇਹ ਹੁੰਦਾ ਵੀ ਤੂੜੀ ਵਾਲੀ ਬਣਦੀ ਆ ਹੈ ਨਾ ਅਤੇ ਬਾਕੀ ਦੇਖੋ ਛੋਟੇ ਤੂੜੀ ਬਹੁਤ ਬਣਦੀ ਆ ਬਾਈ ਰਾਤ ਨੂੰ ਅਤੇ ਇਸ ਵਾਰ ਮੈਨੂੰ ਲੱਗਦਾ ਵੀ ਝਾੜ ਸਭ ਦੇ ਹੀ ਘੱਟ ਆ ਬਾਕੀ ਦੇਖੋ ਬਾਕੀ ਵੱਡੇ ਤੋਂ ਜਿਵੇਂ ਜਿਵੇਂ ਆਪਾਂ ਨੂੰ ਲੱਗੂਗਾ ਤੁਹਾਨੂੰ ਆਪਾਂ ਸਾਰਾ ਦੱਸ ਦਾਂਗੇ ਵੀ ਇੰਨਾ ਅੰਦਾਜ਼ਾ ਦੱਸ ਦਾਂਗੇ ਵੀ ਇੰਨਾ ਕੁ ਝਾੜ ਨਿਕਲਿਆ ਅਤੇ ਤੁਸੀਂ ਵੀ ਦੱਸ ਦਿਓ ਕਮੈਂਟਾਂ ਦੇ ਵਿੱਚ ਹਜੇ ਤਾਂ ਚਲੋ ਉਹ ਪਏ ਨੇ ਬਲਾ ਕਣਕ ਐਨ ਪੂਰੀ ਓਕੇ ਆ ਪੂਰਾ ਖੜਕ ਹੋ ਰਿਹਾ ਪੂਰਾ ਬਾਕੀ ਤੁਹਾਨੂੰ ਦਿਖੇ ਰਹੇ ਜੀ ਬਾਈ ਅਤੇ ਤੁਸੀਂ ਦੇਖ ਹੀ ਸਕਦੇ ਹੋ ਨਾ ਬਈ ਕਣਕ ਐਨ ਪੂਰੀ ਓਕੇ ਆ ਅਤੇ ਨਾ ਬਾਈ ਜਿਵੇਂ ਆਪਾਂ ਹੁੰਦਾ ਜਿੱਥੇ ਟਰਾਂਸਫਾਰਮ ਹੁੰਦਾ ਜਾਂ ਕੋਈ ਖੈਂਚਾ ਖੁੰਚਾ ਪਈਆਂ ਹੁੰਦੀਆਂ ਜੁਆਇੰਟ ਹੁੰਦੇ ਨੇ ਬਿਜਲੀ ਦੇ ਸੋ ਉੱਥੋਂ ਥੋਂ ਉਹਨਾਂ ਥੋੜ੍ਹਾ ਥੋਂ ਵੱਢ ਕੇ ਅਤੇ ਉੱਥੇ ਕਹੀ ਨਾ ਥੋੜ੍ਹਾ ਥੋੜ੍ਹਾ ਗੁੱਡ ਦੇਵੇ ਤਾਂ ਬੜਾ ਚੰਗਾ ਹੈ ਨਾ ਹੋ ਜਾਂਦਾ ਸੋ ਇਸ ਟਾਈਮ ਤਾਂ ਜਮ੍ਹਾਂ ਐਨ ਤਲੀ 'ਤੇ ਰੱਖੀ ਹੋਈ ਹੈ ਜਿਵੇਂ ਕਹਿ ਸਕਦੇ ਹਾਂ ਪੈਟਰੋਲ ਬਣੀ ਪਈ ਹੈ ਇਸ ਟਾਈਮ ਹੈ ਨਾ ਸਭ ਦੀ ਉਹ ਪਰਮਾਤਮਾ ਕਿਸੇ ਨੂੰ ਉਹ ਦਿਨ ਨਾ ਦਿਖਾਵੇ ਅਤੇ ਜਲਦੀ ਜਲਦੀ ਅਸੀਂ ਕਰਦੇ ਹਾਂ ਦੁਆ ਪਰਮਾਤਮਾ ਕੋਲ ਤੁਸੀਂ ਆਪਣੀ ਕਣਕ ਸਾਂਭ ਲਓ ਤੂੜੀ ਸਾਂਭ ਲਓ ਸੋ ਚੜ੍ਹਦੀ ਕਲਾ ਦੇ ਵਿੱਚ ਹੈ ਨਾ ਤਾਂ ਆਪਣਾ ਸੀਜ਼ਨ ਚੱਲ ਜਾ ਬਾਕੀ ਝਾੜ ਦੱਸਿਓ ਕੀ ਹਿਸਾਬ ਕਿਤਾਬ ਹੋਊਗਾ ਸੋ ਜਿਨ੍ਹਾਂ ਨੇ ਪਹਿਲੀ ਵਾਰ ਵਲੌਗ ਦੇਖਿਆ ਉਹ ਚੈਨਲ ਸਬਸਕ੍ਰਾਈਬ ਕਰ ਦਿਉ ਵੀਡੀਓ ਨੂੰ ਲਾਈਕ ਕਰ ਦਿਉ ਅਤੇ ਸ਼ੇਅਰ ਕਰ ਦਿਉ ਯਾਰ ਸਬਸਕ੍ਰਾਈਬ ਕਰਦਿਆ ਕਰੋ ਹੁਣ 100,000 ਸਬਸਕ੍ਰਾਈਬ ਕਰ ਦਿਉ ਆਪਣੇ ਪੂਰੇ ਅਤੇ ਬਾਕੀ ਸੀਜ਼ਨ ਦੇ ਵਿੱਚ ਘੰਟ ਘੰਟ ਵਲੌਗ ਆਪਾਂ ਲੈ ਕੇ ਆਉਂਦੇ ਰਹੋਗੇ ਥੈਂਕ ਯੂ ਜੀ